किसानों का कारण यह है भी किसान थोड़े जे अपने लाई लग भी ज्यादा है। अग ला दो, अग ला दो, अग ला दो, अग लाने वाले वाध है, अग लाने वाले वाध है, लेकिन इन्हों के अंकड़े मुताबिक अग लाने वाले घट है। जे अग लाने वाले घट हो अपना वातावरण पोल्यूटड हो ही ना। उपरली जो अग लाने जी उपरली तह जी मिट्टी की वह उपजाऊपन खत्म हो जाता, वो फिर तुम एक हिसाब न यह कह लो भी वह मिट्टी कोई तंत रहा नहीं, जितों जितों तीन सेक जाता है, दो तीन इंच ला लो, चार इंच ला लो, उतों तो ही उपजाऊ शक्ति खत्म हो जाती। किसानों यह भुलेखा हैगा भी ये जो पराली आप बिट दबदे हैं भी वो झाड़ घटता, नहीं झाड़ कोई नहीं घटता, झाड़ वधदा। जिहड़े अपनी पराली बिट दबांगे आपां उहदे नाल जिहड़े अपने ये जो फॉसफोरस वगैरह होंगे होर पोटाशियम वगैरह जो भी तत् होंगे वो सारे अपने जमीन में बरकरार रहिंदे आ, ते उह जो गल जाते हैं बायो खाद बन जाती है, वो जो गल जाते अपनी जिहड़ी फसल है वह बल्कि वधिया हुंदी है। ये किसानों हाले भुलेखा यह अपने मन च भुलेखा कढ देण भी पर अग लाउण नाल वधिया हुंदा, पर अग ना लाउण नाल वधिया हुंदा। सत श्री अकाल जी, तुसीं जुड़े हो D5 चैनल नाल। पंजाब दे विच इन्नी दिनी झोने की पराली का जिहड़ी अग लाउण दा मामले आ जिहड़े उह दिनों दिन वध रहे आ, ते खेती माहर ते लगातार उह अपीलां भी करदे हैगे कि झोने की पराली नूं किसान जिहड़े अग ना लाउण दी वरतों कारण किसानां दीआं आपदीआं मुश्किलां हैगीआं। अज बठिंडा दे किसान मेले दे विच पुज्जे होए आ जिथे कुछ किसानां नूं सन्मानित किया गया कि वह झोने की पराली नूं अग नहीं ला रहे। साडे नाल दो इस तरह के अगांह वधू किसान मौजूद हैगे आ। बई जी की नाम है, कित्थों आए हो? भाई जी मेरा नाम हैगा अवतार सिंह भुल्लर, पिंड खेमौना तो आया मैं, जिला साडा बठिंडा जी। तुहानू कादे नाल अज किस परपज वास्ते जिहड़ा सन्मानित किया, जो तुहाडे हत्थां दे विच सन्मान हैगे है खेतीबाड़ी विभाग ने किस करके तुहानू सन्मान? भाई जी मैं पिछले लगभग 9 सालों तो अग नहीं लाई, पहला ही मैनू स्पीकर साहब ने सन्मानित किया सी, सिंधवा साहब ने, ते असी वातावरण प्रेमी हाँ, समाज सेवी भी हाँ, असी ये चाहते हैं भी अपना जिहड़ा आला दुआला पोल्यूटड हुंदा वातावरण नूं अपने समाज ज़्यादा धुआं करके बहुत सारिया सेहत प्रति दिक्कत आ रही भी लोग तंदुरुस्त रहन। अच्छा अवतार सिंह जी, एक समस्या है, किसान आम तौर पर मूनन ये कहें है, उन्होंने ये कहना हुंदा किसान जथेबंदियों से कि जिहड़ी झोने की पराली है वह खेतों के गलती नहीं है, वो तो गलने ना करके जो उन्होंने गाल दिया तो किसानों को बहुत सारा खर्चा करना पैंदा, अपनों पल्लों खर्चा करना पैंदा, सरकार कुछ मुहैया नहीं करा रही, तो फिर तुसीं इहदा किवें हल करदे हो? पहला तो जी असी आपदे तौर पर मान लो जिहड़ियां पराली दीआं कल्लियां लाइनां हुंदियां ना जी, जदों झोना वढ़दे आ जदों जिहड़ा अपनी कंबाइन कटदी आ उहदीआं पिछे जिहड़ियां लाइनां हुंदियां उह लाइनां लाइनां असी चक के पहलां हत्थीं बंदे ला के मेहनत करके उन्हां नूं बाहर कढ़दे रहे। बाकी जिहड़े उहदे खर्चे हुंदे आ ना उह इन्ना ज़्यादा आपां नूं दिक्कत नहीं दिंदे, वह लगभग गलनयोग होंगे, उन्होंने तवियां वगैरह के खर्च ठीक है जरूर वध आउंदा, एक दो बार उन्होंने ज़्यादा वहाई करके उन्होंने पानी ला के रौनी करके सैट हो जाता। पर लेकिन जिहड़े किसान है किसानों का कारण यह है भी किसान थोड़े जे अपने लाई लग भी ज़्यादा है, अग ला दो, अग ला दो, अग ला दो, अग लाने वाले वध है, अग लाने वाले वध है, लेकिन इन्हों के अंकड़े मुताबिक अग लाने वाले घट है। जे अग लाने वाले घट हो अपना वातावरण पोल्यूटड हो ही ना, तो अपने सारे जिहड़े समाज की सेहत वधिया रहे। पर किसान यह सोचना चाहिए हमेशा भी आपां अपनी पराली नूं अग ना लाइए, अपना वातावरण पोल्यूटड ना करिए, अपनी सेहत वधिया रखिए। आपां जिहड़ा खर्च अपनियां दवाइयां ते करना डाक्टरां नूं देने आ उह आपां खर्चा उत्थे तेल बीज ते करके अपना वधिया खेत बनाइए ते शरीरक तंदुरुस्ती पाइए। अवतार सिंह एक यह भी दसो कि जे आप किसान खेती जिहड़ा हैगा जो करता है पराली झोने की पराली नूं अग नहीं लाउंदा तो वो अगली फसल से जिवें तुसीं 9 सालों तो नहीं अग ला रहे इहदे झाड़ ते भी कोई फर्क पैंदा हैगा? नहीं जी झाड़ हमेशा वधदा ही है। किसानों नूं इह भुलेखा हैगा भी इहदे नाल जिहड़े पराली आप बिट दबदे हैं भी उहदे नाल झाड़ घटदा, नहीं झाड़ कोई नहीं घटदा, झाड़ वधदा है। जिहड़े अपनी पराली बिट दबांगे आपां उहदे नाल जिहड़े अपने ये जो फॉसफोरस वगैरह होंगे होर पोटाशियम वगैरह जो भी तत् होंगे वो सारे अपने जमीन में बरकरार रेंगे, तो वह जो गल जाते हैं बायो खाद बन जाती है, वो जो गल जाते अपनी जी फसल है वह बल्कि वधिया होंगी है। ये किसानों हाले भुलेखा यह अपने मन च भुलेखा कढ देण भी पर अग लाउण नाल वधिया हुंदा, पर अग ना लाउण नाल वधिया हुंदा।
किसान अवतार सिंह ने जिस तरह दसाया कि किसानों इस तकनीक की जिहड़ी है कह लिए आप एक अगांह वधू जिहड़ी हैगी सोच का इस्तेमाल करना चाहिए दिमाग के नाल किसानों अग जिहड़ी हैगी फसल में नहीं लाउणी चाहिए पराली नूं। साडे नाल होर भी किसान मौजूद है बई जी किहड़ा की नाँ दे तुसीं कित्थों आए हो? ਭਲਿੰਦਰ ਸਿੰਘ ਪਿੰਡ ਤੁੰਗਵਾਲੀ। ਜਿਹੜਾ ਅੱਜ ਮੇਲਾ ਸੀਗਾ ਮੇਲੇ ਸਨਮਾਨਿਤ ਕੀਤਾ ਹੈ ਕਿਸ ਕਰਕੇ ਸਨਮਾਨ? ਇਹ ਜੀ 4 ਸਾਲ ਹੋ ਗਏ ਪਰਾਲੀ ਨੂੰ ਅੱਗ ਨਹੀਂ ਲਾਈ। ਪਰਾਲੀ ਨੂੰ ਅੱਗ ਨਾ ਜਿਹੜਾ ਆਪਾਂ ਨਾ ਲਾਉਣ ਦਾ ਸਰਕਾਰਾਂ ਬੜੀਆਂ ਐਲਾਨ ਕਰਦੀ ਹੈ ਖਰਚੇ ਵੀ ਕਰਦੀ ਹੈ ਅਤੇ ਅਪੀਲਾਂ ਆਉਂਦੀਆਂ ਹੈਗੀਆਂ ਪਰ ਕਿਸਾਨ ਆ ਜਿਹੜਾ ਲਗਾਤਾਰ ਹਰ ਵਾਰ ਜਿਹੜਾ ਰੇਸ਼ੋ ਹੈ ਡਾਟਾ ਆਪਾਂ ਵੱਧਦਾ ਜਾ ਰਿਹਾ ਕੀ ਕਾਰਨ ਹੈ ਤੁਸੀਂ ਕੀ ਮੰਨਦੇ ਹੋ ਕਿ ਇਹ ਗੱਲ ਹੈਗੀ ਹੈ? ਕਾਰਨ ਤਾਂ ਜੀ ਇੱਕ ਹੈਗੀ ਕਾਲੀ। ਐਂ ਹੁੰਦਾ ਹੈ ਵੀ ਦਵਾ ਦਵਾ ਅਗਲੀ ਫਸਲ ਬੀਜਦੀ ਹੈ ਔਖੇ ਹੋ ਕੇ ਨੀਰਾ ਜੀ। ਇੱਕ ਥੋੜ੍ਹਾ ਜਿਹਾ ਖਰਚਾ ਵੀ ਹੁੰਦਾ ਵਿੱਚ ਵਾਹੁਣ 'ਤੇ। ਹੁਣ ਜਿਵੇਂ ਮੈਂ SMS ਕੰਬਾਈਨਾਂ ਬਾਸਮਤੀ ਕੱਟ ਕੇ ਅਤੇ MB ਪਲੋ ਨਾਲ ਪਰਾਲੀ ਦੱਬਦਾ ਅਤੇ ਉਹਦੇ 'ਤੇ ਵੀ ਡੀਜ਼ਲ ਦਾ ਤਕਰੀਬਨ ਦੁੱਗਣੇ ਵਾਂਗੂ ਖਰਚਾ ਆਉਂਦਾ ਪਰ ਉਹਦੇ ਨਾਲ ਜ਼ਮੀਨ ਪੋਲੀ ਰਹਿੰਦੀ ਹੈ ਅਤੇ ਝਾੜ ਵੱਧਦਾ। ਇੱਕ ਝਾੜ ਵੀ ਵੱਧਦਾ ਹੈਗਾ ਅਤੇ ਇੱਕ ਜੇ ਆਪਾਂ ਖੇਤ ਦੀ ਉਪਜਾਊ ਸ਼ਕਤੀ ਜਿਵੇਂ ਉਹ ਝਾੜ ਵੱਧਦਾ ਤਾਂ ਉਪਜਾਊ ਸ਼ਕਤੀ ਵੱਧਦੀ ਹੈ। ਅਤੇ ਇੱਕ ਹੋਰ ਕਿਹੜੇ ਕਿਹੜੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਕਿਹੜੇ ਮਿੱਤਰ ਕੀੜੇ ਜਿਵੇਂ ਸਾਨੂੰ ਖੇਤੀ ਮਾਹਰ ਦੱਸਦੇ ਆ ਕਿ ਜਦੋਂ ਅਸੀਂ ਅੱਗ ਲਾਉਂਦੇ ਹਾਂ ਉਹ ਮਰ ਜਾਂਦੇ ਹੈਗੇ ਆ ਵਿੱਚ ਮੱਚ ਜਾਂਦੇ ਆ ਜਾਂ ਹੋਰ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਕਿਸਾਨਾਂ ਨੂੰ ਲੌਂਗ ਟਾਈਮ ਦੇ ਵਿੱਚ ਆਉਂਦੀਆਂ ਇਹ ਅੱਗ ਲਾਉਣ ਨਾਲ ਹਰ ਵਾਰ? ਉੱਪਰਲੀ ਜਦੋਂ ਅੱਗ ਲਾਉਂਦੇ ਹਾਂ ਜੀ ਉੱਪਰਲੀ ਤਹਿ ਜਿਹੜੀ ਮਿੱਟੀ ਦੀ ਉਹਦਾ ਉਪਜਾਊਪਣ ਖਤਮ ਹੋ ਜਾਂਦਾ। ਉਹ ਫਿਰ ਤੁਸੀਂ ਇੱਕ ਨਾ ਹਿਸਾਬ ਨਾਲ ਇਹ ਕਹਿ ਲਓ ਵੀ ਉਹ ਮਿੱਟੀ 'ਚ ਕੋਈ ਤੰਤ ਰਹਿੰਦਾ ਨਹੀਂ। ਜਿੱਥੋਂ ਜਿੱਥੋਂ ਤਾਂ ਹੀ ਸੇਕ ਜਾਂਦਾ 2-3 ਇੰਚ ਲਾ ਲਓ 4 ਇੰਚ ਲਾ ਲਓ ਉੱਥੋਂ ਤਾਂ ਹੀ ਉਪਜਾਊ ਸ਼ਕਤੀ ਖਤਮ ਹੋ ਜਾਂਦੀ। ਕਿਸਾਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਕਿ ਉਹ ਕਿਸਾਨ ਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਜਿਵੇਂ ਆਪਾਂ ਗੱਲ ਪਹਿਲਾਂ ਵੀ ਕੀਤੀ ਕਿ ਖਰਚੇ ਵੱਧ ਜਾਂਦੇ ਹੈਗੇ ਤੁਸੀਂ ਆਪ ਵੀ ਮੰਨਿਆ ਕਿ ਡੀਜ਼ਲ ਦੀ ਜਿਹੜੀ ਖਪਤ ਆ ਹੋਰ ਜ਼ਿਆਦਾ ਹੋ ਜਾਂਦੀ ਹੈ ਕਿਸਾਨਾਂ ਨੂੰ ਬਹਾਈ 'ਤੇ ਜਿਹੜਾ ਵੱਧ ਟਾਈਮ ਲੱਗਦਾ ਹੈਗਾ ਤਾਂ ਕਿਸ ਤਰ੍ਹਾਂ ਤੁਸੀਂ ਕਿਸਾਨਾਂ ਨੂੰ ਅਪੀਲ ਕਰੋਗੇ ਕਿ ਕੀ ਅੱਗ ਲਾਉਣ ਵਾਲੇ ਪਾਸੇ ਮਤਲਬ ਕਿ ਬਚਣ? ਅਪੀਲ ਤਾਂ ਜੀ ਇੱਕ ਘੱਟ ਪਰਾਲੀ ਜਿਹਦੀ ਬਣਦੀ ਹੈ ਜਿਹੜੀਆਂ ਕਿਸਮਾਂ ਨਵੀਆਂ ਉਹ ਲਾਉਣ ਅਤੇ ਦੂਜੀ ਕਾਹਲੀ ਨਾ ਕਰਨ 2-4 ਦਿਨਾਂ ਪਿੱਛੇ। ਨਾਲੇ ਤਾਂ ਜੇ ਆਪਾਂ ਅੱਗ ਲਾ ਕੇ ਪਰਾਲੀ ਮਚਾਉਣੀ ਹੈ ਤਾਂ ਆਪਾਂ ਨੂੰ ਰੇਹ ਜ਼ਿਆਦਾ ਪਾਉਣੀ ਪੈਂਦੀ ਉਹਦਾ ਖਰਚਾ ਵੱਧਦਾ ਅਤੇ ਝਾੜ ਘੱਟਦਾ ਅਤੇ ਉਹਦੇ ਨਾਲ ਉਹੀ ਝਾੜ ਵੱਧ ਜਾਂਦਾ ਜਿਹੜਾ ਪਹਿਲਾਂ ਖਰਚ ਵਧਿਆ ਉਹ ਝਾੜ ਰਿਕਵਰ ਕਰ ਦਿੰਦਾ। ਇੱਕ ਬਾਈ ਜੀ ਲਾਸਟ ਸੁਬਾਨ ਭਲਿੰਦਰ ਜੀ ਕਿ ਸਰਕੇ ਜਿਸ ਤਰ੍ਹਾਂ ਸਰਕਾਰਾਂ ਅਪੀਲ ਕਰਦੀਆਂ ਬਹੁਤ ਜ਼ਿਆਦਾ ਜਿਵੇਂ ਆਪਾਂ ਦੱਸਿਆ ਕਿ ਹਰੇਕ ਸੰਚਾਰ ਸਾਧਨ 'ਤੇ ਸਰਕਾਰਾਂ ਦੀਆਂ ਅਪੀਲਾਂ ਆਉਂਦੀਆਂ ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਵੀ ਇਸ ਪਾਸੇ ਕੁਛ ਹੋਰ ਕਰਨ ਦੀ ਲੋੜ ਹੈਗੀ ਹੈ? ਸਰਕਾਰਾਂ ਨੂੰ ਜੀ ਇਹਨਾਂ ਜਿਹੜਾ ਪਰਾਲੀ ਦੀਆਂ ਗੱਠਾਂ ਸਾਂਭਣ ਦਾ ਨੇੜੇ ਨੇੜੇ ਇਹਨਾਂ ਨੂੰ ਕਾਰਖਾਨੇ ਲਾਉਣੇ ਚਾਹੀਦੇ ਆ ਕਿਉਂ ਜਿੱਥੇ ਕਿਤੇ ਦੂਰ ਪੈ ਜਾਂਦਾ ਉੱਥੇ ਪਰਾਲੀ ਦੀਆਂ ਗੱਠਾਂ ਬਣਾਉਣ ਨਾਲ ਇਹ ਕੰਨੀ ਕਤਰਾਉਂਦੇ ਆ। ਇਹਨਾਂ ਨੂੰ ਸਾਂਭਣ ਦਾ ਜਾਂ ਤਾਂ ਇਹਨਾਂ ਨੂੰ ਸਰਕਾਰ ਖੁਦ ਖਰੀਦੇ ਆਪਦੇ ਡੰਪ ਬਣਾਵੇ ਅਤੇ ਫਿਰ ਕੋਈ ਹੱਲ ਹੋ ਸਕਦਾ ਹੈ, ਨਹੀਂ ਤਾਂ ਪਰਾਲੀ ਦੀਆਂ ਗੱਠਾਂ ਹੁਣ ਪਿਛਲੇ ਸਾਲ ਵਾਲੀਆਂ ਵੀ ਬਹੁਤ ਪਈਆਂ ਅਤੇ ਇੱਕ ਅੱਧਾ ਸਾਲ ਬਣਨਗੀਆਂ ਇਹ ਵੀ ਫੇਲ ਹੋ ਜੂ ਕੰਮ। ਸਾਡੇ ਨਾਲ ਕੁਛ ਹੋਰ ਵੀ ਕਿਸਾਨ ਮੌਜੂਦ ਹੈ। ਹਾਂਜੀ ਬਾਈ ਜੀ ਕੀ ਨਾਂ ਤੁਹਾਡਾ, ਕੀ ਕਹਿਣਾ? ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਸਾਡਾ ਸੰਧੂਖਰ ਦਾ। ਅਸੀਂ ਬੇਲਰ ਦਾ ਐਗਰੀਮੈਂਟ ਕਰਿਆ ਸੀਗਾ, ਬੇਲਰ ਲੈਣਾ ਸੀਗਾ, ਮਤਲਬ ਜਿਹੜੇ ਗੱਠਾਂ ਲੈਂਦੇ ਉਹ ਮੁੱਕਰ ਗਏ, ਹੁਣ ਸਾਨੂੰ ਉਹ ਵੇਚਣਾ ਪਿਆ ਹੈਗਾ। ਸਰਕਾਰ ਇਹਦੇ ਵਿੱਚ ਆਪਦਾ ਸਰਕਾਰ ਨੂੰ ਵਿੱਚ ਗਰੰਟਡ ਬਣਨਾ ਚਾਹੀਦਾ ਹੈਗਾ ਤਾਂ ਕਿ ਕਿਸਾਨ ਜਿਹੜੇ ਸਰਕਾਰ ਕੁਝ ਉਹ ਹੋਵੇ ਨਾ, ਮਤਲਬ ਸਾਡੇ ਤੋਂ ਲੈਣ ਗੱਠਾਂ ਮੂਹਰੇ। ਹੁਣ ਅਸੀਂ ਤਾਂ ਪਹਿਲਾਂ ਪੈਸੇ ਲਾਏ ਹੋਏ ਅਤੇ ਉਹਨੂੰ ਮੁੱਕਰ ਗਏ, ਮਤਲਬ ਕਹਿੰਦੇ ਅਸੀਂ ਗੱਠਾਂ ਲੈਣੀਆਂ ਨਹੀਂ, ਫਿਰ ਸਾਨੂੰ ਗਾਂ ਵੇਚਣਾ ਪੈ ਗਿਆ ਉਹ। ਇਹ ਕੁਝ ਕਿਸਾਨ ਸੀਗੇ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਹੈਗਾ ਕਿ ਉਹ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਸੀਗੇ ਤਾਂ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਕਿਸਾਨਾਂ ਨੇ ਕੁਛ ਆਪਣੀਆਂ ਜਿਹੜੀਆਂ ਮੁਸ਼ਕਲਾਂ ਵੀ ਦੱਸੀਆਂ। ਜਿਵੇਂ ਗੁਰਮੀਤ ਸਿੰਘ ਜਿਹੜੇ ਸੰਧੂਖੁਰ ਤੋਂ ਕਿਸਾਨ, ਉਹਨਾਂ ਨੇ ਦੱਸਿਆ ਕਿ ਸਰਕਾਰ ਨੂੰ ਜਿਹੜੀਆਂ ਗੱਠਾਂ ਹੈਗੀਆਂ ਝੋਨੇ ਦੀ ਪਰਾਲੀ ਦੀਆਂ ਬਣਾਉਂਦੇ ਆ ਉਹਨਾਂ ਨੂੰ ਗਾ ਖਰੀਦਣ ਦਾ ਜਾਂ ਉਹਨਾਂ ਨੂੰ ਜਿਹੜੇ ਲੈਣ ਵਾਲੇ ਹੈਗੇ ਉਹਨਾਂ ਨਾਲ ਵੀ ਕੋਈ ਗਰੰਟਰ ਬਣਨਾ ਚਾਹੀਦਾ ਅਤੇ ਸਰਕਾਰ ਇਸ ਮਾਮਲੇ ਦੇ ਵਿੱਚ ਥੋੜ੍ਹਾ ਜਿਹਾ ਅਪੀਲਾਂ ਦੇ ਨਾਲ ਨਾਲ ਜਿਹੜਾ ਹੈਗਾ ਉਹ ਹੋਰ ਵੀ ਉਹਨਾਂ ਨੂੰ ਇੰਤਜ਼ਾਮ ਕਰਨੇ ਚਾਹੀਦੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਉਹ ਪ੍ਰਦੂਸ਼ਿਤ ਹੋਣ ਤੋਂ ਬਚ ਸਕੇ। ਬਠਿੰਡਾ ਤੋਂ D5 ਚੈਨਲ ਲਈ ਸੁਖਜਿੰਦਰ ਮਾਨ ਦੀ ਰਿਪੋਰਟ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਫ਼ਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੁੱਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ,
ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ। ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਧਰਮ, ਧਰੋਹਰ, ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ। ਅਬ D5 ਚੈਨਲ ਹਿੰਦੀ ਵੀ ਹੋਗਾ ਸਰ। D5 ਚੈਨਲ ਪੰਜਾਬੀ, ਆਪਣੀ ਧਰਤੀ, ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।